ਅੱਛਾ ਉਹ ਨਾ ਬਾਬੇ ਨੇ ਡਰਾਵਣ ਦੇ ਵਾ ਅੱਛਾ ਮਾਰਾ ਖਾਂਦਾ ਬਸ ਕੌਣ ਜਾਂਦਾ ਜਿਹੜਾ ਆ ਰਹਿੰਦਾ ਤੇਰੇ ਕੋਲ ਇਹਦਾ ਪਿਓ ਚੈਨਲ ਦਾ ਨਾਮ ਕੀ ਹੈ ਨਵਾਂ ਭਾਈ ਕਿਹੜਾ ਤੋਂ ਓਏ ਆਰਾਮਣੇ ਕਿਹੜਾ ਲਵਾਏ ਤੇਰੇ ਸਪੋਰਟ ਲੱਗਿਆ ਤੇ ਡਰੇ ਡਰ ਖੰਦੇ ਰੇ ਕੋ ਖਾ ਦੋ ਮੋ ਡਰ ਆਵਾ ਚੈੱਕ ਕਰ ਕਿ ਮਾਂ ਹੋਰ ਲਾਉਣੇ ਥੋੜਾ ਇਤਨਾ ਮੈਂ ਨਹੀਂ ਕੋਈ ਨਹੀਂ ਭਾਈ ਜਿਹੜਾ ਨਹੀਂ ਸਾਡੇ ਨਾਲ ਤੋਂ ਟਕੜਾ ਵਾ ਦੋਸੇ ਮੱਖਣ ਖਾਦਾ ਏ ਕਹਿੰਦੇ ਚੱਲ ਜਾਂਦਾ ਕੰਮ